ਜਦੋਂ ਉਹ ਬਣਦੇ ਆ ਮਿਸ ਯੂਨੀਵਰਸ, ਜਦੋਂ ਤੁਸੀਂ ਬਣਦੇ ਹੋ ਉਦੋਂ ਤੁਸੀਂ ਕਹਿੰਦੇ ਹੋ ਚੱਕ ਦੇ ਫੱਟੇ, ਉਦੋਂ ਤੁਸੀਂ ਇਹ ਲੈਂਗੁਏਜ ਯੂਜ਼ ਕਰਦੇ ਹੋ ਤਾਂ ਕਿ ਤੁਸੀਂ ਪੰਜਾਬੀਆਂ ਦੇ ਇਮੋਸ਼ਨਸ ਨਾਲ ਖੇਲ ਸਕੋ। ਮਤਲਬ ਮੈਂ ਉਸ ਟਾਈਮ ਉਸ ਲੜਕੀ ਨੂੰ ਚਾਂਸ ਦਿੱਤਾ ਜਦੋਂ ਉਹ ਮਿਸ ਯੂਨੀਵਰਸ ਨਹੀਂ ਸੀ, ਇੱਕ ਸਟਰਗਲਰ ਲੜਕੀ ਸੀ। ਮਤਲਬ ਮੈਂ ਉਹਨੂੰ ABCD ਸਿਖਾਈ ਹੈ ਐਕਟਿੰਗ ਦੀ, ਮੇਰੇ ਹੀ ਘਰ 'ਚੋਂ ਰਹਿੰਦੀ ਸੀ। ਹਰਨਾਸ, ਜਦੋਂ ਮੈਂ ਤੈਨੂੰ ਲੈ ਐਗਰੀਮੈਂਟ ਸਾਈਨ ਕੀਤਾ ਸੀ ਉਦੋਂ ਤਾਂ ਤੁਸੀਂ ਬੋਲੋ ਕਰਨ, ਫਿਰ ਮੈਂ ਬੋਲੂੰ। ਅਤੇ ਉਹਨੇ ਪਹਿਲਾਂ ਤਾਂ ਇੱਕ ਕਿਸੇ ਨੂੰ ਕਿਹਾ ਕਿ ਮੈਂ ਇਸ ਫਿਲਮ 'ਚ ਨਹੀਂ ਆਇਆ, ਤਾਂ ਮੇਰੀ ਕੋਈ ਡੁਪਲੀਕੇਟ ਨੇ ਕੰਮ ਕੀਤਾ। ਨਹੀਂ ਮੈਂ ਚਾਹੁੰਦੀ, ਮੈਂ ਤਾਂ ਮਿੰਨਤਾਂ ਕਰ ਰਹੀ ਉਹਨੂੰ ਕਿ ਮੈਨੂੰ 5 ਦਿਨ ਦੇ ਦੇ। ਜਿਵੇਂ ਤੁਸੀਂ ਮੈਨੂੰ ਸਾਰੇ ਜਾਣਦੇ ਹੀ ਹੋ, ਤੁਸੀਂ ਮੈਨੂੰ ਬਹੁਤ ਫਿਲਮਾਂ 'ਚ ਦੇਖਿਆ, ਬਹੁਤ ਟਾਈਮ ਤੋਂ ਸਾਡੀ ਐਸੋਸੀਏਸ਼ਨ ਹੈ। ਮੇਰੀ ਜ਼ਿੰਦਗੀ ਦਾ ਇਹ ਪਹਿਲਾ ਕੇਸ ਹੈ ਜੀ, 25-30 ਸਾਲ ਹੋ ਗਏ ਮੈਨੂੰ ਇੰਡਸਟਰੀ 'ਚ, ਅਤੇ ਮੈਂ ਕਦੀ ਮੈਂ ਕੋਰਟ ਦਾ ਮੂੰਹ ਨਹੀਂ ਦੇਖਿਆ, ਅਤੇ ਅੱਜ ਮੈਨੂੰ ਆਉਣਾ ਪਿਆ ਇਸ ਰੀਜ਼ਨ ਕਰਕੇ ਕਿ ਮੈਂ ਇੱਕ ਫਿਲਮ ਬਣਾਈ ਬਾਈ ਜੀ ਕੁੱਟਣਗੇ, ਜਿਵੇਂ ਤੁਸੀਂ ਜਾਣਦੇ ਹੀ ਹੋ। ਅਤੇ ਉਹਦੇ 'ਚ ਮੈਂ ਹਰਨਾਸ ਕੌਰ ਸੰਧੂ, ਜਿਹੜੇ ਹੁਣ ਮਿਸ ਯੂਨੀਵਰਸ ਬਣ ਗਏ ਨੇ, ਉਹਨਾਂ ਨੂੰ ਚਾਂਸ ਦਿੱਤਾ। ਔਰ ਸਿਰਫ ਉਹੀ ਫਿਲਮ ਨਹੀਂ, ਇੱਕ ਮੈਂ ਫਿਲਮ ਹੋਰ ਬਣਾਈ ਜਿਹਦਾ ਨਾਮ ਹੈ 11 ਦੀਆਂ ਪੌਂ 12। ਉਹਦੇ 'ਚ ਵੀ ਹਰਨਾਸ ਜੀ ਹੀਰੋਇਨ ਨੇ ਮੇਰੀ ਫਿਲਮ ਦੇ, ਮੈਂ 2 ਫਿਲਮਾਂ 'ਚ ਉਹਨਾਂ ਨੂੰ ਸਾਈਨ ਕੀਤਾ। ਅਤੇ ਉਸ ਤੋਂ ਬਾਅਦ, ਉਦੋਂ ਤਾਂ ਉਹ ਨਵੀਂ ਕੁੜੀ ਸੀਗੀ ਸਾਡੇ ਲਈ, ਹੈ ਨਾ। ਅਤੇ ਉਸ ਤੋਂ ਬਾਅਦ ਜਦੋਂ ਉਹ ਮਿਸ ਯੂਨੀਵਰਸ ਬਣ ਗਏ, ਅਤੇ ਉਹਨਾਂ ਨੇ ਮਤਲਬ ਮੈਂ ਬਹੁਤ ਟਰਾਈ ਕੀਤਾ, ਉਹਦੇ ਕੋਲ ਮੇਰੇ ਕੋਲ ਨਾ ਕੰਟਰੈਕਟ ਹੈ ਕਿ 25 ਦਿਨ ਹਰਨਾਸ ਕੌਰ ਸੰਧੂ ਨੇ ਸਾਨੂੰ ਦਿੱਤੇ ਪ੍ਰਮੋਸ਼ਨ ਦੇ ਲਈ। ਅਤੇ ਹਰ ਹੀਰੋ ਹੀਰੋਇਨ ਨੂੰ ਪ੍ਰਮੋਸ਼ਨ ਲਈ ਆਉਣਾ ਪੈਂਦਾ ਅੱਜ ਕੱਲ੍ਹ ਫਿਲਮਾਂ ਦੀਆਂ, ਤੁਸੀਂ ਦੇਖਦੇ ਆ ਹਰ ਵੱਡੇ ਤੋਂ ਵੱਡਾ ਸਟਾਰ ਵੀ ਪ੍ਰਮੋਟ ਕਰਦਾ। ਅਤੇ ਉਹ ਕੰਟਰੈਕਟ ਜਿਹੜਾ ਹੈਗਾ ਉਹ ਸਾਡੇ ਕੋਲ ਹੈ ਵੀ, ਪਰ ਮੈਂ ਹਰਨਾਸ ਨੂੰ ਫਿਰ ਬਹੁਤ ਸਾਰੇ ਮੈਸੇਜਿਸ ਕੀਤੇ ਕਿ ਹਰਨਾਸ ਪਲੀਜ਼ ਤੂੰ ਮੈਨੂੰ ਡੇਟਸ ਦੱਸ ਦੇ। ਅਤੇ ਫਿਰ ਸਾਡੀ ਪਹਿਲਾਂ ਫਿਲਮ ਸੀਗੀ 27 ਮਈ ਨੂੰ, ਅਸੀਂ ਰਿਲੀਜ਼ ਕਰ ਰਹੇ ਸੀ 27 ਮਈ ਨੂੰ ਫਿਲਮ। ਉਹਨੇ ਕਿਸੇ ਮੇਲ ਦਾ, ਕਿਸੇ ਮੈਸੇਜ ਦਾ, ਕੋਈ ਫੋਨ ਕਾਲ ਦਾ ਜਵਾਬ ਨਹੀਂ ਦਿੱਤਾ। ਅਤੇ ਉਸ ਤੋਂ ਬਾਅਦ ਫਿਰ ਮੈਂ ਫਿਲਮ ਨੂੰ ਅੱਗੇ ਲੈ ਗਈ, ਹੁਣ 19 ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਰਹੇ ਕਿ ਕਿਸੇ ਤਰ੍ਹਾਂ ਹਰਨਾਸ, ਮੈਂ ਉਹਨੂੰ ਬਹੁਤ ਰਿਕੁਐਸਟ ਕੀਤੀ ਕਿ ਚੱਲ ਤੂੰ ਮੈਨੂੰ 25 ਦਿਨ ਨਾ ਦੇ, 5 ਦਿਨ ਦੇ ਦੇ ਸਿਰਫ, ਨਾ ਮੈਂ ਫਿਲਮ ਪ੍ਰਮੋਟ ਕਰਨੀ ਆ। ਅਤੇ ਉਹਨੇ ਉਹ 5 ਦਿਨ ਵੀ ਨਹੀਂ ਦਿੱਤੇ ਔਰ ਫੋਨ 'ਤੇ ਨਹੀਂ ਆ ਰਹੀ। ਅਤੇ ਉਹਨੂੰ ਸਾਰੀਆਂ ਮੇਲਸ ਵੀ ਮਿਲ ਰਹੀਆਂ ਮੇਰੇ ਕੋਲ, ਸਾਰੇ ਮਤਲਬ ਇਹਨਾਂ ਕੋਲ ਰਿਕਾਰਡਸ ਹੈਗੇ ਆ ਉਹਨੇ ਸਾਰੇ ਮੈਸੇਜਿਸ ਦਾ ਵੀ। ਅਤੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਪੰਜਾਬੀ ਹੋ, ਠੀਕ ਹੈ, ਤੁਸੀਂ ਪੰਜਾਬ ਤੋਂ ਗਏ ਹੋ, ਤੁਸੀਂ ਪੰਜਾਬੀ ਹੀਰੋਇਨ ਹੋ, ਤੁਸੀਂ ਸਰਦਾਰਨੀ ਹੋ ਹਰਨਾਸ ਕੌਰ ਸੰਧੂ, ਅਤੇ ਫਿਰ ਤੁਸੀਂ ਪੰਜਾਬੀ ਫਿਲਮ, ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਪ੍ਰਮੋਟ ਕਰੋ, ਅਤੇ ਤੁਸੀਂ ਪੰਜਾਬੀ ਫਿਲਮ ਨੂੰ ਪ੍ਰਮੋਟ ਨਹੀਂ ਕਰ ਰਹੇ, ਤੁਸੀਂ ਕਹਿੰਦੇ ਅਸੀਂ ਬਾਲੀਵੁੱਡ ਔਰ ਹਾਲੀਵੁੱਡ ਦੀਆਂ ਫਿਲਮਾਂ ਹੁਣ ਕਰਨੀਆਂ, ਅਤੇ ਹੁਣ ਅਸੀਂ ਪੰਜਾਬੀ ਫਿਲਮ ਪ੍ਰਮੋਟ ਨਹੀਂ ਕਰ ਸਕਦੇ, ਤਾਂ ਫਿਰ ਤੁਸੀਂ ਫਿਰ ਪੰਜਾਬੀ ਫਿਲਮ ਨੂੰ ਕੀ ਪਿਆਰ ਕਰਦੇ ਹੋ? ਮੈਨੂੰ ਇਹ ਕੁਐਸਚਨ ਹੈ ਕਿ ਤੁਸੀਂ ਪੰਜਾਬੀ, ਅੱਜ ਤੁਸੀਂ ਉਹ ਸਟੇਜ 'ਤੇ ਹੋ ਕਿ ਤੁਹਾਡਾ ਇੱਕ ਮੈਸੇਜ, ਇੱਕ ਟਵੀਟ, ਇੱਕ ਮੇਰਾ ਪੋਸਟਰ ਸ਼ੇਅਰ ਕਰਨਾ ਪੂਰੀ ਦੁਨੀਆ 'ਚ ਪੰਜਾਬੀਆਂ ਦਾ ਨਾਮ ਰੌਸ਼ਨ ਕਰ ਸਕਦਾ ਹੈ। ਮਤਲਬ ਉਹ ਇਸ ਸਟੇਜ 'ਤੇ ਪਹੁੰਚ ਗਈ ਹੈ ਵਾਹਿਗੁਰੂ ਦੀ ਦਇਆ ਨਾਲ ਕਿ ਉਹ ਇਸ ਟਾਈਮ ਮਿਸ ਯੂਨੀਵਰਸ ਹੈ। ਅਤੇ ਜੇ ਉਹ ਇੱਕ ਸਾਡਾ ਪੋਸਟਰ ਤੱਕ ਸ਼ੇਅਰ ਨਹੀਂ ਕਰ ਰਹੀ, ਇੱਕ ਮੇਰਾ ਟ੍ਰੇਲਰ ਸ਼ੇਅਰ ਨਹੀਂ ਕਰ ਰਹੀ, ਮਤਲਬ ਉਹਨੇ ਅੱਜ ਤੱਕ ਫਿਲਮ ਦਾ ਨਾਮ ਤੱਕ ਨਹੀਂ ਲਿਆ ਕਿ ਮੈਂ ਬਾਈ ਜੀ ਕੁੱਟਣਗੇ ਫਿਲਮ 'ਚ ਕੰਮ ਕੀਤਾ। ਅਤੇ ਮੈਂ ਮਤਲਬ ਫਿਰ ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬੀ ਹੈ, ਮੈਂ ਸਰਦਾਰਨੀ ਹੈ, ਤਾਂ ਫਿਰ ਤੁਸੀਂ ਪੰਜਾਬੀਅਤ ਨੂੰ ਔਰ ਪੰਜਾਬੀ ਹੁਣ ਤਾਂ ਤੁਹਾਨੂੰ ਇੰਨਾ ਕੁ ਮਤਲਬ ਤੁਸੀਂ ਸੋਚਦੇ ਨਹੀਂ ਕਿ ਮਤਲਬ ਤੁਹਾਨੂੰ ਮਾਣ ਨਹੀਂ ਹੈ। ਮੈਂ ਬਹੁਤ ਫਿਲਮਾਂ 'ਚ ਕੰਮ ਕੀਤਾ, ਮੈਂ ਹਿੰਦੀ ਫਿਲਮਾਂ, ਮੇਰੇ ਸੀਰੀਅਲਸ ਤੁਸੀਂ ਮੈਨੂੰ ਦੇਖਿਆ, ਅਤੇ ਮੈਂ ਅੱਜ ਤੱਕ ਆਪਣੀ ਲੈਂਗੁਏਜ, ਜਿਹੜੀ ਬੰਦਾ ਆਪਣੀ ਮਾਂ ਬੋਲੀ ਨੂੰ ਪਿਆਰ ਨਹੀਂ ਕਰ ਸਕਦਾ, ਉਹ ਕਿਹੜੀ ਮਤਲਬ ਉਹ ਕੀ ਹੋਊਗਾ ਔਰ ਕਿਹਨੂੰ ਪਿਆਰ ਕਰ ਸਕਦਾ। ਦਲਜੀਤ ਦੋਸਾਂਝ ਅੱਜ ਛੋਟਾ ਐਕਟਰ ਹੈ, ਦਲਜੀਤ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਕੀਤੀਆਂ, ਉਹਦੇ ਨਾਲ ਉਹਨੇ ਹਿੰਦੀ ਫਿਲਮਾਂ ਕੀਤੀਆਂ, ਅੱਜ ਵੀ ਉਹ ਪੰਜਾਬੀ ਗਾਣੇ ਗਾਉਂਦਾ ਹੈ, ਅੱਜ ਵੀ ਉਹ ਪੰਜਾਬੀ ਫਿਲਮਾਂ ਕਰਦਾ ਹੈ। ਕੀ ਸਾਡੀ ਮਾਂ ਬੋਲੀ ਛੋਟੀ ਹੈ? ਅਤੇ ਜੇ ਤੁਸੀਂ ਕਹੋ ਕਿ ਨਹੀਂ ਜੀ ਮੈਂ ਤਾਂ ਪੰਜਾਬੀ ਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੈਂ ਪੰਜਾਬੀ ਫਿਲਮ ਪ੍ਰਮੋਟ ਨਹੀਂ ਕਰਨੀ, ਮੈਂ ਪੰਜਾਬੀ ਫਿਲਮਾਂ 'ਚ ਮਤਲਬ ਮੈਂ ਹਾਲੀਵੁੱਡ ਔਰ ਬਾਲੀਵੁੱਡ ਦੀ ਸਟਾਰ ਹਾਂ, ਮੈਂ ਪੰਜਾਬੀ ਫਿਲਮ ਦਾ ਨਾਮ ਨਹੀਂ ਲੈਣਾ। ਅਤੇ ਇਹ ਮੈਨੂੰ ਬਹੁਤ ਹੀ ਅਜੀਬ ਜਿਹੀ ਗੱਲ ਲੱਗਦੀ ਹੈ। ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਹੈ, ਅਤੇ ਉਹਨਾਂ ਦੇ ਵੱਲੋਂ ਕੋਈ ਰਿਪਲਾਈ ਨਹੀਂ ਆਇਆ। ਤੁਸੀਂ ਕਹਿੰਦੇ ਹੋ ਕਿ ਉਹ ਕਹਿੰਦੇ ਨੇ ਕਿ ਮੈਂ ਹੁਣ ਹਾਲੀਵੁੱਡ ਤੇ ਬਾਲੀਵੁੱਡ ਪ੍ਰਮੋਟ ਕਰਾਂਗੀ, ਪੰਜਾਬੀ ਫਿਲਮ ਨੂੰ ਪ੍ਰਮੋਟ ਨਹੀਂ ਕਰਾਂਗੀ ਜੀ। ਸਟੇਜ ਦੇ ਵਿੱਚ ਚੜ੍ਹਦੇ ਨੇ ਤਾਂ ਆਪ ਨੂੰ ਪੰਜਾਬੀ ਕਹਿੰਦੇ ਨੇ ਜੀ। ਜਦੋਂ ਉਹ ਬਣਦੇ ਆ ਮਿਸ ਯੂਨੀਵਰਸ, ਜਦੋਂ ਤੁਸੀਂ ਬਣਦੇ ਉਦੋਂ ਤੁਸੀਂ ਕਹਿੰਦੇ ਉਹ ਚੱਕ ਦੇ ਫੱਟੇ,
ਉਦੋਂ ਤੁਸੀਂ ਇਹ ਲੈਂਗੁਏਜ ਯੂਜ਼ ਕਰਦੇ ਹੋ ਤਾਂ ਕਿ ਤੁਸੀਂ ਪੰਜਾਬੀਆਂ ਦੇ ਇਮੋਸ਼ਨਸ ਨਾਲ ਖੇਲ ਸਕੋ। ਔਰ ਅੱਜ ਮੈਂ ਉਹਦੀਆਂ ਮਿੰਨਤਾਂ ਕਰ ਰਹੀ ਹਾਂ, ਮੇਰੀ ਇੰਨੀ ਰਿਸਪੈਕਟ ਹੈ ਪੰਜਾਬੀ ਸਾਰੇ ਆਡੀਅੰਸ 'ਚ, ਮੇਰੀ ਆਲ ਓਵਰ ਮੈਂ ਇੰਨਾ ਕੰਮ ਕੀਤਾ, ਲੋਕ ਇੰਨਾ ਪਿਆਰ। ਮੈਂ ਅੱਜ ਕਿਹਨੂੰ ਵੀ ਫੋਨ ਕਰ ਲਾਂ ਨਾ, ਕਿਸੇ ਵੀ ਵੱਡੇ ਤੋਂ ਵੱਡੇ ਐਕਟਰ ਨੂੰ ਇੱਕ ਸੈਕਿੰਡ 'ਚ ਫੋਨ ਚੁੱਕਦਾ। ਔਰ ਤੁਹਾਨੂੰ ਮੈਂ ਚਾਂਸ ਦਿੱਤਾ, ਮਤਲਬ ਮੈਂ ਉਸ ਟਾਈਮ ਉਸ ਲੜਕੀ ਨੂੰ ਚਾਂਸ ਦਿੱਤਾ ਜਦੋਂ ਉਹ ਮਿਸ ਯੂਨੀਵਰਸ ਨਹੀਂ ਸੀ, ਇੱਕ ਸਟਰਗਲਰ ਲੜਕੀ ਸੀ। ਔਰ ਮੈਂ ਆਪਣੀ ਲਾਈਫ ਦਾ ਇੰਨਾ ਸਾਰਾ ਅਮਾਊਂਟ ਜਿਹੜਾ ਕਿ ਮੈਂ ਇੰਨੀ ਮਿਹਨਤ ਨਾਲ ਕਮਾਇਆ, ਇੱਕ ਫਿਲਮ 'ਤੇ ਲਗਾਤਾ। ਉਹ ਫਿਲਮ ਵੀ ਕੋਈ ਛੋਟੀ ਫਿਲਮ ਨਹੀਂ ਹੈ, ਬਾਈ ਜੀ ਕੁੱਟਣਗੇ ਸਮੀਪ ਕੰਗ ਜੀ ਨੇ ਡਾਇਰੈਕਟ ਕੀਤੀ ਹੈ, ਉਹਦੇ 'ਚ ਦੇਵ ਖਰੌੜ ਜੀ ਹੀਰੋ ਨੇ, ਫਿਰ ਉਹਦੇ ਨਾਲ ਮੇਰਾ ਬੇਟਾ ਨਾਨਕ ਸਿੰਘ ਉਹ ਹੀਰੋ ਆ ਰਿਹਾ, ਗੁਰਪ੍ਰੀਤ ਘੁੱਗੀ ਜੀ ਨੇ, ਹੌਬੀ ਧਾਰੀਵਾਲ ਨੇ, ਮੈਂ ਖੁਦ ਹੈਗੀ ਹਾਂ ਉਸ ਫਿਲਮ 'ਚ। ਅਤੇ ਮੈਂ ਉਹ ਇੰਨੀ ਮਹਿੰਗੀ ਫਿਲਮ ਬਣਾਈ, ਅਤੇ ਉਹ ਇੱਦਾਂ ਤਾਂ ਨਹੀਂ ਕਿ ਉਹਨੇ ਕੋਈ ਛੋਟੀ ਫਿਲਮ 'ਚ ਕੰਮ ਕੀਤਾ ਸੀਗਾ ਕਿ ਉਹਨੂੰ ਇਸ ਗੱਲ ਦਾ ਅਫਸੋਸ ਹੁੰਦਾ। ਉਦੋਂ ਤਾਂ ਕਹਿੰਦੀ ਸੀ ਕਿ ਮੈਂ ਸਮੀਪ ਜੀ ਦੇ ਨਾਲ ਬਾਈ ਜੀ ਕੁੱਟਣਗੇ ਕਰ ਰਹੀ ਹਾਂ, ਅਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ, ਤੁਸੀਂ ਮੇਰੀ ਗੋਡ ਮਦਰ ਹੋ। ਮੈਂ ਉਹਨੂੰ ਇੱਕ ਇੱਕ ਸਟੈਪ ਸਿਖਾਇਆ, ਮੈਂ ਉਹਨੂੰ ਐਕਟਿੰਗ ਸਿਖਾਈ, ਉਹਨੂੰ ਮਤਲਬ ਮੈਂ ਉਹਨੂੰ ABCD ਸਿਖਾਈ ਐਕਟਿੰਗ ਦੀ। ਮੇਰੇ ਹੀ ਘਰ 'ਚੋਂ ਰਹਿੰਦੀ ਸੀ ਬੋਂਬੇ, ਉਹ ਮੇਰੇ ਘਰ 'ਚ ਰਹਿੰਦੀ ਸੀ ਜਦੋਂ ਮਿਸ ਦੀਵਾ ਯੂਨੀਵਰਸ ਉਹ ਬਣੀ, ਉਹ ਸਾਡੇ ਘਰ ਤੋਂ ਹੀ ਜਾਂਦੀ ਸੀ, ਮੇਰਾ ਬੇਟਾ ਉਹਨੂੰ ਜਾ ਕੇ ਟ੍ਰੇਨਿੰਗ ਲਈ ਗੱਡੀ 'ਚ ਆਪਣੀ ਲੈ ਕੇ ਜਾਂਦਾ ਸੀ। ਠੀਕ ਹੈ, ਮੈਂ ਉਹਦੇ ਲਈ ਬਹੁਤ ਕੁਛ ਕੀਤਾ ਆਪਣੀ ਲਾਈਫ 'ਚ ਨਾ, ਮੈਂ ਆਪਣੇ ਬੱਚਿਆਂ ਦੀ ਤਰ੍ਹਾਂ ਉਹਨੂੰ, ਜਿਸ ਦਿਨ ਉਹ ਮਿਸ ਯੂਨੀਵਰਸ ਬਣੀ ਸੀ ਮੈਂ ਰੋ ਰਹੀ ਸੀ। ਨਹੀਂ, ਉਹਨੇ ਮੈਨੂੰ ਕਿਹਾ ਕਿ ਤੁਸੀਂ ਨਾ ਮੇਰੀ ਟੀਮ ਨਾਲ ਗੱਲ ਕਰੋ। ਮੈਂ ਉਹਨੂੰ ਕਿਹਾ ਕਿ ਹਰਨਾਸ ਜਦੋਂ ਮੈਂ ਤੈਨੂੰ ਐਗਰੀਮੈਂਟ ਸਾਈਨ ਕੀਤਾ ਸੀ ਉਦੋਂ ਤਾਂ ਤੁਸੀਂ ਬੋਲੋ ਕਰਨ, ਫਿਰ ਮੈਂ ਬੋਲੀ। ਇੱਕ ਸੈਕਿੰਡ ਮੈਮ, ਦੇਖੋ ਇਮੋਸ਼ਨਲ ਹੋਣਾ ਵੀ ਬਣਦਾ ਹੈ, ਕਿਉਂਕਿ ਜਿੰਨਾ ਇਹਨਾਂ ਨੇ ਦਿਲ ਨਾਲ ਉਹਨਾਂ ਨੂੰ ਪ੍ਰਮੋਟ ਕੀਤਾ, ਉਹਨਾਂ ਨੂੰ ਆਪਦਾ ਡਾਟਰ ਸਮਝ ਕੇ ਉਹਨਾਂ ਨੇ ਹਰ ਉਹਨਾਂ ਨੂੰ ਜਗ੍ਹਾ ਰਾਹ ਦਿਖਾਉਂਦੇ ਰਹੇ, ਬਟ ਅਲਟੀਮੇਟਲੀ ਵਨ ਸ਼ੁੱਡ ਨੋਟ ਸਟੂਪ। ਮੈਂ ਇਹੀ ਕਹਿਣਾ ਚਾਹੂੰਗਾ, ਵਨ ਕਾਂਟ ਸਟੂਪ ਸੋ ਲੋ, ਅਤੇ ਨਾਓ ਮੈਟਰ ਇਜ਼ ਬਿਫੋਰ ਦੀ ਓਨਰੇਬਲ ਕੋਰਟ ਟੂ ਡਿਸਾਈਡ। ਸਰ ਜਿਵੇਂ ਅਪਡੇਟ ਆਏਗਾ ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ। ਤੁਸੀਂ ਕਿਹਾ ਕਿ ਹਰਨਾਜ਼ ਨੇ ਤੁਹਾਨੂੰ ਕਿਹਾ ਕਿ ਮੈਂ ਹਾਲੀਵੁੱਡ ਤੇ ਬਾਲੀਵੁੱਡ ਦੀ ਫਿਲਮਾਂ ਕਰਨੀਆਂ ਚਾਹਨੀ ਆ, ਇਹ ਉਹਨਾਂ ਨੇ ਆਪਣੇ ਸ਼ਬਦਾਂ ਵਿੱਚ ਤੁਹਾਨੂੰ ਕਿਹਾ ਕਾਲ ਤੇ ਕਿਹਾ, ਤੁਹਾਨੂੰ ਮੇਲ ਦਾ ਰਿਪਲਾਈ ਦਿੱਤਾ, ਕਿੱਥੇ ਕਿਹਾ ਉਹਨਾਂ ਨੇ ਇਹ ਚੀਜ਼? ਨਹੀਂ, ਉਹਨੂੰ ਨਾ ਸਾਡੇ ਬਹੁਤ ਸਾਰੇ ਫੈਮਿਲੀ ਫਰੈਂਡਸ ਵੀ ਮਿਲੇ, ਔਰ ਬਹੁਤ ਸਾਰੇ ਸਾਡੇ ਲੋਕਾਂ ਨੇ ਉਹਨੂੰ ਫੋਨ ਵੀ ਕੀਤਾ ਜਿਹੜੇ ਮੈਨੂੰ ਜਾਣਦੇ ਆ, ਤੇ ਉਹਨੇ ਪਹਿਲਾਂ ਤਾਂ ਇੱਕ ਕਿਸੇ ਨੂੰ ਕਿਹਾ ਕਿ ਮੈਂ ਇਸ ਫਿਲਮ 'ਚ ਹੀ ਨਹੀਂ ਆਇਆ, ਤਾਂ ਮੇਰੀ ਕੋਈ ਡੁਪਲੀਕੇਟ ਨੇ ਕੰਮ ਕੀਤਾ। ਠੀਕ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਅੱਛਾ ਮੈਂ ਤੁਹਾਨੂੰ ਇਹ ਸਵਾਲ ਪੁੱਛਦੀ ਹਾਂ, ਜੇ ਉਹਨੂੰ ਕੋਈ ਚੀਜ਼ ਦਾ ਉਹਨੂੰ ਇਹ ਖੁਸ਼ੀ ਹੈ ਕਿ ਉਹਨੇ ਸਾਡੀ ਪੰਜਾਬੀ ਫਿਲਮ 'ਚ ਕੰਮ ਕੀਤਾ, ਤਾਂ ਉਹ ਕਿਉਂ ਨਹੀਂ ਸਾਨੂੰ ਇੱਕ ਵੀ ਮੈਸੇਜ ਦਾ ਜਵਾਬ ਦੇ ਰਹੀ, ਜਾਂ ਸਾਡਾ ਪੋਸਟਰ ਸ਼ੇਅਰ ਕਿਉਂ ਨਹੀਂ ਕਰ ਰਹੀ, ਜਾਂ ਸਾਡਾ ਜਿਹੜਾ ਟ੍ਰੇਲਰ ਹੈ ਉਹ ਕਿਉਂ ਨਹੀਂ ਉਹ ਸ਼ੇਅਰ ਕਰ ਰਹੀ? ਇਹਦਾ ਆਨਸਰ ਤੁਹਾਨੂੰ ਆਪੇ ਹੀ ਮਿਲ ਜਾਏਗਾ ਕਿ ਉਹ ਨਹੀਂ ਕਰਨਾ ਚਾਹੁੰਦੀ ਪ੍ਰਮੋਟ। ਹਾਂ, ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗੇ, ਜਦੋਂ ਉਹਨੂੰ ਕਿਸੇ ਨੇ ਵੀ ਜਦੋਂ ਤੁਸੀਂ ਉਹਨਾਂ ਦੀ ਸਾਰੀਆਂ ਇੰਟਰਵਿਊਜ਼ ਦੇਖੋ, ਜਦੋਂ ਵੀ ਕੋਈ ਉਹਨਾਂ ਨੂੰ ਪੁੱਛਦਾ ਰਿਹਾ ਹੈ ਕਿ ਤੁਸੀਂ ਕਿਹੜੀਆਂ ਫਿਲਮਾਂ ਕੀਤੀਆਂ ਜਾਂ ਤੁਸੀਂ ਕੀ ਕਰ ਰਹੇ, ਉਹਨਾਂ ਨੇ ਕਦੀ ਵੀ ਬਾਈ ਜੀ ਕੁੱਟਣਗੇ ਦਾ ਨਾਮ ਨਹੀਂ ਲਿਆ, ਤੇ ਉਹ ਕਿਉਂ ਨਹੀਂ ਲਿਆ? ਮਤਲਬ ਕਿ ਉਹ ਛੋਟਾ ਹੋ ਗਿਆ ਬਾਈ ਜੀ ਕੁੱਟਣਗੇ? ਤੁਸੀਂ ਕੀ ਮੰਗ ਕਰ ਰਹੇ ਹੋ? ਦੁਬਾਰਾ ਪ੍ਰਮੋਸ਼ਨ ਚਾਹਣਾ? ਨਹੀਂ, ਇਹ ਪ੍ਰਮੋਸ਼ਨ ਲਈ ਨਹੀਂ ਪਹੁੰਚਦਾ ਤਾਂ ਨਾ, ਜਦੋਂ ਅਸੀਂ 3 ਮਹੀਨੇ ਤੋਂ ਉਹਨੂੰ ਲਗਾਤਾਰ ਕਾਲਸ ਕਰ ਰਹੇ ਹਾਂ, ਫੋਨ ਕਾਲ। ਉਹ ਲੜਕੀ ਜਿਹੜੀ ਮੇਰੀ ਇੱਕ ਫੋਨ 'ਤੇ ਮੇਰਾ ਫੋਨ ਚੁੱਕਦੀ ਸੀ, ਕੀ ਉਹਨੂੰ ਫੋਨ ਨਹੀਂ ਮਿਲ ਰਹੇ? ਕੀ ਉਹਨੂੰ ਪਤਾ ਨਹੀਂ ਕਿ ਬਾਈ ਜੀ ਕੁੱਟਣਗੇ ਰਿਲੀਜ਼ ਹੋ ਰਹੀ ਹੈ? ਉਹ ਆਪ ਅੰਮ੍ਰਿਤਸਰ 'ਚ ਜਦੋਂ ਪ੍ਰੈਸ ਵਾਲਿਆਂ ਨੇ ਉਹਨੂੰ ਪੁੱਛਿਆ, ਕਿਉਂਕਿ ਮੇਰੇ ਨਾਲ ਅੰਮ੍ਰਿਤਸਰ ਵੀ ਹੋ ਗਈ ਸੀ ਹਰਿਮੰਦਰ ਸਾਹਿਬ, ਅਤੇ ਉੱਥੇ ਉਹਨਾਂ ਨੇ ਕਿਹਾ ਤੁਸੀਂ ਪਿਛਲੀ ਵਾਰ ਉਪਾਸਨਾ ਜੀ ਨਾਲ ਆਏ ਸੀਗੇ, ਤੁਹਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਜਦੋਂ 27 ਮਈ ਸਾਡੀ ਫਿਲਮ ਸੀਗੀ, ਅਤੇ ਕਹਿੰਦੀ ਹਾਂ ਹਾਂ 27 ਮਈ ਨੂੰ ਆ ਰਹੀ ਹੈ, ਤੁਸੀਂ ਦੇਖਿਓ। ਉਸ ਤੋਂ ਬਾਅਦ ਉਹਨੇ ਕੋਈ ਲਾਈਨ ਨਹੀਂ ਬੋਲੀ, ਕਿਉਂਕਿ ਉਹ ਹਰਿਮੰਦਰ ਸਾਹਿਬ ਦੇ ਸਾਹਮਣੇ ਸੀ। ਕਿਹਾ ਸੀ ਨਾ ਉਹਨੇ, ਤਾਂ ਕੀ ਉਹਨੂੰ, ਮਤਲਬ ਮੈਂ ਪੁੱਛਣਾ ਚਾਹੁੰਦੀ ਕਿ ਉਹਨੂੰ ਪਤਾ ਨਹੀਂ ਹੈ ਕਿ ਫਿਲਮ ਰਿਲੀਜ਼ ਹੋ ਰਹੀ ਹੈ? ਕਿ ਹਰ ਐਕਟਰ ਦਾ ਇਸ ਟਾਈਮ, ਮੇਰੇ ਕੋਲ ਕੰਟਰੈਕਟ ਹੈ ਜਿਹਦੇ 'ਚ 25 ਡੇਜ਼ ਲਿਖੇ ਹੋਏ ਹੈ, ਮੈਂ ਸਾਈਨ ਕਰਾਏ ਹੋਏ ਆ। ਥੈਂਕ ਯੂ, ਥੈਂਕ ਯੂ। ਤੁਸੀਂ ਰੋਜ਼ਾਨਾ ਸਪੋਕਸਮੈਨ ਕੋਲ ਨਾ ਬਈ, ਥੈਂਕ ਯੂ, ਥੈਂਕ ਯੂ, ਥੈਂਕ ਯੂ ਜੀ। ਚਲੋ ਬਾਈ, ਮੈਂ ਬਸ ਇਹੀ ਕਹਿਣਾ ਚਾਹਨੀ ਹੈ ਕੋਰਟ ਨੂੰ, ਮੈਨੂੰ ਪੂਰਾ ਯਕੀਨ ਹੈ ਕਿ ਮੇਰੇ ਨਾਲ ਜਸਟਿਸ ਹੋਏਗਾ। ਔਰ ਜਦੋਂ ਥੈਂਕ ਯੂ, ਥੈਂਕ ਯੂ, ਥੈਂਕ ਯੂ, ਇੱਕ ਹੋਰ ਅੰਦਰ ਲੈ ਆ। ਹਾਂਜੀ, ਕੀ ਤੁਸੀਂ ਤੁਹਾਡੇ ਬੰਦੇ ਗਏ? ਮੈਡਮ, ਤੁਸੀਂ ਕੀ ਚਾਹੁੰਦੇ ਹੋ ਕਿ ਦੁਬਾਰਾ ਉਹ ਪ੍ਰਮੋਸ਼ਨ ਤੁਹਾਡੇ ਨਾਲ ਆ ਕੇ ਜੁਆਇਨ ਕਰੇ, ਜਾਂ ਫਿਰ ਤੁਸੀਂ ਚਾਹੁੰਦੇ ਹੋ ਕਿ ਕਾਨੂੰਨ ਆਪਣਾ ਕੰਮ ਕਰੇ? ਨਹੀਂ, ਮੈਂ ਚਾਹੁੰਦੀ, ਮੈਂ ਤਾਂ ਮਿੰਨਤਾਂ ਕਰ ਰਹੀ ਹਾਂ ਕਿ ਮੈਨੂੰ 5 ਦਿਨ ਦੇ ਦੇ, ਕਿ 5 ਡੇਜ਼, ਸਿਰਫ 25 ਦਿਨਾਂ 'ਚੋਂ ਮੈਂ 5 ਦਿਨ ਮੰਗ ਰਹੀ ਹਾਂ, ਮੈਂ ਉਹਦੀ ਮਿੰਨਤਾਂ ਕਰ ਰਹੀ ਹਾਂ, ਪਰ ਉਹ ਦੇ ਹੀ ਨਹੀਂ ਰਹੇ, ਉਹ ਆ ਹੀ ਨਹੀਂ ਰਹੇ ਫੋਨ 'ਤੇ। ਔਰ ਹੁਣ ਥੋੜ੍ਹੇ ਦਿਨ ਪਹਿਲਾਂ ਮੇਰੇ ਬੇਟੇ ਨਾਨਕ ਸਿੰਘ ਨਾਲ ਉਹਨਾਂ ਦੀ ਗੱਲ ਹੋਈ ਔਰ ਇੰਸਟਾ 'ਤੇ, ਔਰ ਉਹਨੇ ਕਿਹਾ ਕਿ ਤੁਸੀਂ ਮੇਰੀ ਜਿਹੜੀ ਹੈਗੀ ਮੇਰੀ ਟੀਮ ਨਾਲ ਗੱਲ ਕਰੋ। ਹਾਂਜੀ ਮੈਡਮ, ਹਰਨਾਜ਼ ਕੌਰ ਸੰਧੂ ਰੀਸੈਂਟਲੀ ਮਿਸ ਯੂਨੀਵਰਸ ਬਣੇ ਨੇ, ਜਿਨ੍ਹਾਂ ਨਾਲ ਮੇਰੇ ਕਲਾਇੰਟ ਮੈਡਮ ਉਪਾਸਨਾ ਸਿੰਘ ਜੀ ਦਾ ਐਗਰੀਮੈਂਟ ਹੋਇਆ ਸੀਗਾ। ਨਾਓ ਸ਼ੀ ਇਜ਼ ਰਿਜ਼ਾਈਲਿੰਗ ਅਵੇ ਫਰੋਮ ਹਰ ਕੰਟਰੈਕਟ,
she is not turning up, she is not coming for the promotional events as per the agreement. Promotional events ਲਈ ਉਹ ਆ ਨਹੀਂ ਰਹੇ, ਉਹਨਾਂ ਦਾ ਬੜਾ ਨੌਨ ਬੋਦਰਿੰਗ ਐਟੀਟਿਊਡ ਹੈ ਜੀ, ਜਿਹਦੇ ਲਈ ਵੀ ਆਰ ਨਾਓ ਸਫਰਿੰਗ। ਮੂਵੀ ਦੀ ਰਿਲੀਜ਼ਿੰਗ ਡੇਟ ਵੀ ਡਿਲੇ ਹੋ ਚੁੱਕੀ ਹੈ ਅਤੇ ਐਜ਼ ਪਰ ਐਗਰੀਮੈਂਟ ਸ਼ੀ ਵਾਜ਼ ਸਪੋਜ਼ ਟੂ ਬੀ ਦੇਅਰ ਫੋਰ ਦੀ ਪ੍ਰਮੋਸ਼ਨਲ ਪਰਪਸ। ਕੋਰਟ ਦਾ ਹੁਣ ਅੱਗੇ ਮਰਜ਼ੀ ਹੈ ਜੀ। ਮੇਰੇ ਕਲਾਇੰਟ ਨੇ ਮੈਡਮ ਉਪਾਸਨਾ ਸਿੰਘ ਜੀ, ਉਹ ਥੋੜ੍ਹਾ ਹਾਈਲਾਈਟ ਕਰਨਗੇ ਉਹਨਾਂ ਦੀਆਂ ਡਿਸਕ੍ਰੀਪੈਂਸੀਜ਼। ਉਹਨਾਂ ਦੀ ਡੈਬਿਊ ਮੂਵੀ ਹੈ ਜੀ, ਬਾਈ ਜੀ ਕੁੱਟਣਗੇ ਮੂਵੀ ਹੈ, ਪੰਜਾਬੀ ਮੂਵੀ ਦਾ ਜੋ ਨਾਮ ਹੈ। ਪੀਪਲ ਆਰ ਈਗਰਲੀ ਵੇਟਿੰਗ, ਇਟਸ ਬਿਨ ਸੋ ਲੌਂਗ, ਲੋਕ ਵੇਟ ਕਰ ਰਹੇ ਹੈ। ਬਟ ਉਹ ਬੜਾ ਇਮੈਚਿਓਰਲੀ ਐਕਟ ਕਰ ਰਹੇ ਨੇ ਮੈਡਮ ਹਰਨਾਜ ਸੰਧੂ, ਅਤੇ ਜਿਵੇਂ ਹੀ ਉਹ ਮਿਸ ਯੂਨੀਵਰਸ ਬਣੇ ਉਸ ਤੋਂ ਬਾਅਦ ਨਾ ਤਾਂ ਫੋਨ ਕਾਲਸ ਅਟੈਂਡ ਕਰ ਰਹੇ ਨੇ, ਨਾ ਵਟਸਐਪ 'ਤੇ ਰਿਪਲਾਈ ਕਰ ਰਹੇ। ਸਾਡੇ ਕੋਲ ਸਾਰਾ ਰਿਕਾਰਡ ਹੈ ਅਤੇ ਨਾ ਹੀ ਉਹ ਸਾਡਾ ਕਿਸੇ ਵੀ ਟੀਮ ਦਾ ਫੋਨ ਅਟੈਂਡ ਕਰ ਰਹੇ ਹੈ। ਅਤੇ ਰੈਸਟ ਆਮ ਹੈਂਡਿੰਗ ਓਵਰ ਟੂ ਮਾਈ। ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈੱਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।